मैं सारे बता देना चाहना कि एक एक सोची समझी चाल हो सकती है पाकिस्तान वाले करवा रहे, अच्छा जान बुझ के सिर्फ कोई जान उन्होंने करके इसमें हाँ कर दिया आपने। अच्छा उकी ने जेड़े सट्टेबाज, सट्टेबाजी उकी जेड़े अच्छा बुक अच्छा चलाने ने हाँ सट्टेबाजी करते ने, ठीक है। ये उन्होंने दा भी कीता तैयार हो सकता। अगर अगर ये शरारती आंसर शुरू हो गए प्लेयर्स नु होर लोगों नु जेड़े इंडिया लेवल ते खेलदे ने या इंडिया लेवल ते परफॉर्म करदे या इंडिया नु रिप्रेजेंट करदे किसी भी चीज दे विच, अगर उन्होंने वारी वारी खालिस्तानी खालिस्तानी क्या जाऊगा या उन्होंने ये जी टिप्पणियां कीतियां जानियां, तो ये माहौल ओदे टुवर्ड्स कीता जा सकदा, वो माहौल बनाया जा सकता जिवें कश्मीर च बनाया गया कश्मीर। जी दोस्तों सत श्रीकाल, अज फिर थोड़ा सारे का स्वागत है तुहाडे मनपसंद चैनल खबरीवाल वन दे तुहाडे मनपसंद प्रोग्राम बीसी विद भाजी दे विच। एक्चुअली अज मैं फिर सवाल पूछना है भाजी तो, अज दो सवाल बड़े मेन है ते दोनों ते बड़ा गुस्सा। पहला सवाल तो यह है भी थोड़ा भी पता होना, 2 दिन पहला जिहड़ा एक क्रिकेट खिडारी सीगा दुबई दे विच उहदे नाल बड़ी बदसलूकी की गई, गलती कोई खास नहीं सीगी, कोई उन्होंने किसी नाल जोड़ रहा, कोई उन्होंने किसी नाल जोड़ रहा, कोई कहना कोई करवा रहा, कोई कहना कोई करवा रहा। अच्छा ये जी आप जो है विचार चर्चा है भाजी ना करा, भाजी तो पूछा इस साल का सही जवाब की है, कौन किवें ते की करवा रहा है। तो जो दूजा सवाल है मेरा वह भी बड़ा गंभीर है, गंभीर मतलब इन्ना क मतलब लोग हूँ मर्सडी गड्डिया लग्जरी गड्डिया राशन लेके आए, मतलब गरीबों का राशन जो गरीबों मिलना चाहिए सी वो हूँ लोग लग्जरी गड्डिया वाले लैके आए, नैचुरली उन्होंने कार्ड बने होंगे ता ही लैके आए। तो इन्हों दो सवालों के आप जवाब पूछते हैं भाजी ने बुला तो उन्होंने पूछते हैं भी सही गल है कि भाजी। भाजी सत श्री अकाल। सत श्री अकाल जी, हो जी किवें हो? बस ठीक हो वधिया जी। भाजी, अच्छे दो सवाल है। पहला सवाल अपना पंजाब तो लैके चलते हैं, तुम्हें भी देखा होना भी लोग लग्जरी गड्डिया के कली जी एक ज्यादा वायरल हो रही है, एक मर्सडी गड्डी नहीं होर भी कई गड्डिया की फोटो आई है, मेरा तो जी करता आप दिखा ही दईए चैनल पर, पर फिर सोचते हैं भी चलो छोड़ो क्योंकि अजकल टेक्निक यह जी है लोग नंबर देख के ना गड्डी के मालिक तक पहुंच जाते हैं बिल्कुल है ना, तो यह की मसला है गरीबों का राशन हूँ मर्सडी गड्डिया के जान लग गया। अच्छा पहली सरकार के जेडे लोग जेडे गरीब लोगों ने गड्डिया लितियां सी ते स्कूटर मोटरसाइकिल बेचते सी, हूँ उही लोग गरीब लोग मजबूरी के मारे लग्जरी गड्डिया के मर्सडी गड्डिया के देखो राशन लैन आते हैं, यह गल कितों तक सही है? देखो मैनू पता है कि कमेंट तुसी पढ़ के बोली है, बड़े लोगों ने कमेंट किए, मैं भी वीडियो देखिया हो लोगों, वैसे तो इनफॉरमेशन मिल ही गई होगी, मैं फिर दस दिना कि जो बंदा जिस बंदे दी वो वीडियो आई वो जोड़ा बंदा वो गड्डी एक्चुअली वो मालक नहीं है, वो गड्डी उंदी नहीं है, अच्छा वो की है कि उन्हों का कोई गवांडी है या कोई है वो कोई बंदा एक NRI है जिन्हें वो गड्डी ली हुई है, जिंदी वो गड्डी है वो देश तो बाहर है तो वो जाता हुआ उन्होंने चाबी फड़ा गया कि भाई गड्डी का ध्यान रखा है जी, क्योंकि जे गड्डी महीना जे 10-15 दिन महीना ना स्टार्ट करोगे तो गड्डी की बैटरी डाउन हो जाती है, बैटरी डाउन हो अच्छा जाती है तो फिर लॉक खुल जाते हैं ठीक है। ठीक है, क्योंकि ऑटोमेटिक गड्डिया ने सारा कुछ, इस करके उन्होंने चलाई माड़ा मोटा चला लिया करे जे माड़ा मोटा कोई तेल पानी देखी रखे जे ते फिर वो उस, बंदा जिन्हों देखे गया वो भी नहीं एडा गरीब होगा भी राशन जेड़ा है गड्डियां नहीं गड्डियां ये लाइया। जरूरी नहीं है जी वो गरीब हो भी सकता, नहीं हो सकता कोई, मैंने उनकी बैकग्राउंड तो नहीं पता, पर एक गल जरूर है कि उस बंदे ने यह गल कही है कि जी असी ये गड्डी कदे कदाई वरतने सानू कोई देख ही गया पहली गल, अच्छा फिर उन्हें कहा जी असं जवाकों को स्कूल जाने वास्ते कई बार इन्हों वरत लेने या कितने जाने वास्ते वरत लेने। हुण मैं एक एक सवाल मेरे मन च भी यही आया कि एक बंदा जिहड़ा मर्सडीज गड्डी दे विच तेल पवा के ठीक है जाता है, मर्सडीज गड्डी की कोई एवरेज कोई बहुत वधिया नहीं होंगी ठीक है, जे उन्हें अगर आप लोग तो 5-6 की एवरेज दसते हैं अच्छा ठीक है, ठीक है। आप कही चलो जो डीजल गड्डी है 7-8 की या 6-8 की एवरेज हैगी है, मतलब 10 रुपए किलोमीटर पैंती है ठीक है जी। ठीक है, हाँ जेड़ा बंदा 10 रुपए किलोमीटर वाली गड्डी चला सकता है ठीक है, जो जाता है 10 रुपए किलोमीटर खर्चा करता है, ठीक है। जेड़ा बंदा तेल का खर्चा इना कर सकता है कि वह वाकई गरीब है कि वह 2 रुपए किलो वाला आटा लेना है या राशन लेना है, ये सवाल बहुत बड़ा है पर भाजी कला वो ही नहीं, होर भी बढ़िया गड्डिया ने फोटो आईया जी। लोगों ने खिंच खिंच के भेजिया। हाँ तुझे मैंने भेजा मैं देखिया, मैं एक गल ना सवाल सारे को पूछना चाहना, आज तो पहला पहला आप मानते हैं कि जी गवर्नमेंट नहीं ठीक सी, करप्शन सी बहुत कुछ सी, पर की गली गवर्नमेंट करप्ट सी की ये करप्शन नहीं, ये भी एक तरह की करप्शन ही है कि जो तुसी गवर्नमेंट तो दिती हुई चीज जेड़ी एक गरीब लोगों वास्ते दिती जाती है वो आप ले रहे हैं। हूँ मैं कई मैनू यह रिपोर्ट ने कई लोगों ने मैंने दसिया एक दो तो शायद मैं भी जानना पिछले जे मैंने मेरा मेरे सामने भी ये गल हुई, लोग ओह लेंदे ने
ਉਹ ਕਣਕ ਲੈਂਦੇ ਨੇ ਆਪਦੇ ਘਰੇ ਨਹੀਂ ਲੈ ਕੇ ਜਾਂਦੇ, ਨਾਲ ਹੀ ਇੱਕ ਚੱਕੀ ਹੁੰਦੀ ਹੈ, ਚੱਕੀ ਵਾਲੇ ਨਾਲ ਗੱਲ ਕੀਤੀ ਹੁੰਦੀ ਹੈ, ਉਹ ਕਣਕ ਉੱਥੇ ਹੀ ਵੇਚ ਦਿੰਦੇ ਨੇ ਕਿ ਭਾਈ ਸਾਨੂੰ ਪੈਸੇ ਦੇ ਦੇ ਕਿਉਂਕਿ ਅਸੀਂ ਤਾਂ ਵਧੀਆ ਆਟਾ ਖਾਵਾਂਗੇ, ਜਾਂ ਆਪਦਾ ਵਧੀਆ ਆਟਾ ਬਾਹਰੋਂ ਲੈ ਇੱਦਾਂ ਕੇ, ਵੀ ਬਹੁਤ ਦੁਨੀਆ ਹੈਗੀ। ਬਹੁਤ ਦੁਨੀਆ ਹੈਗੀ ਜਿਹੜੇ ਕਰ ਰਹੇ ਆ। ਇਹ ਕੰਮ ਜਦੋਂ ਤੁਸੀਂ ਕਰ ਰਹੇ ਹੋ ਠੀਕ ਹੈ, ਕੀ ਤੁਸੀਂ ਫਿਰ ਉਸ ਤੋਂ ਬਾਅਦ ਇਹ ਕੰਮ ਕਰਨ ਤੋਂ ਬਾਅਦ ਕੀ ਤੁਹਾਡਾ ਕਿਸੇ ਨੂੰ ਕਰਪਟ ਕਹਿਣਾ ਜਾਇਜ਼ ਹੈ ਜਾਂ ਕਿਸੇ ਨੂੰ ਗਲਤ ਕਹਿਣਾ ਜਾਇਜ਼ ਹੈ? ਕਿਉਂਕਿ ਇਹ ਬਹੁਤ ਟਾਈਮ ਤੋਂ ਕਿਹਾ ਜਾਂਦਾ ਹੈ, ਕਿਸੇ ਸਿਆਣੇ ਨੇ ਲਿਖਿਆ ਹੋਗਾ, ਮੈਨੂੰ ਨਹੀਂ ਪਤਾ ਕਿਹਨੇ ਲਿਖਿਆ, ਪਰ ਉਹ ਬਹੁਤ ਵਾਜਿਬ ਗੱਲ ਹੈ ਕਿ ਤੁਹਾਨੂੰ ਮੰਤਰੀ ਉਹੋ ਜਿਹੇ ਮਿਲਦੇ ਆ, ਸਰਕਾਰ ਉਹੋ ਜਿਹੀ ਮਿਲਦੀ ਹੈ ਜੇ ਜੇ ਤੁਸੀਂ ਆਪ ਹੁੰਦੇ ਹੋ। ਜੇ ਆਪਾਂ ਕਰਪਸ਼ਨ ਦੀ ਗੱਲ ਕਰਦੇ ਹਾਂ ਤਾਂ ਫਿਰ ਤੁਸੀਂ ਮੰਤਰੀਆਂ ਸੰਤਰੀਆਂ ਤੇ ਸਰਕਾਰੀ ਮੁਲਾਜ਼ਮਾਂ ਤੋਂ ਕੀ ਐਕਸਪੈਕਟ ਕਰਦੇ ਹੋ? ਠੀਕ ਹੈ। ਆਪਾਂ ਨੂੰ ਆਪ ਨੂੰ ਠੀਕ ਹੋਣਾ ਪਊਗਾ। ਜੇ ਕਿਸੇ ਦਾ ਕੋਈ ਰਾਸ਼ਨ ਕਾਰਡ ਬਣਿਆ ਹੋਇਆ ਹੈ, ਚਲੋ ਪਹਿਲਾਂ ਜੋ ਹੋ ਗਿਆ ਹੋ ਗਿਆ, ਜੇ ਕਿਸੇ ਦਾ ਕੋਈ ਰਾਸ਼ਨ ਕਾਰਡ ਬਣਿਆ ਹੋਇਆ ਔਰ ਤੁਸੀਂ ਬਾਕੀ ਉਸ ਲੈਵਲ ਤੇ ਨਹੀਂ ਹੋ, ਉਹਨੇ ਗਰੀਬ ਨਹੀਂ ਹੋ ਜਾਂ ਉਹਨੇ ਉਹਨੀ ਤੁਹਾਡੀ ਆਮਦਨ ਉਨੀ ਘੱਟ ਨਹੀਂ ਹੈ, ਤਾਂ ਤੁਸੀਂ ਜਾਓ ਆਪਦਾ ਰਾਸ਼ਨ ਕਾਰਡ ਕੈਂਸਲ ਕਰਾਓ ਤੇ ਇਹ ਕੰਮ ਕਰਨੇ ਬੰਦ ਕਰ ਦਿਓ ਤਾਂ ਜ਼ਿਆਦਾ ਵਧੀਆ। ਮੇਰੇ ਵੱਲੋਂ ਤਾਂ ਇਹੀ ਹੋਊਗਾ, ਬਾਕੀ ਤੁਸੀਂ ਸਿਆਣੇ ਹੋ, ਤੁਹਾਡੀ ਮਰਜ਼ੀ ਹੈ। ਇਹ ਇਹ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਜਿਹੜੇ ਖੁਰਾਕ ਮੰਤਰੀ ਹੈ ਲਾਲ ਸਿੰਘ ਕਟਾਲੂ ਚੱਕੇ, ਬਿਲਕੁਲ ਉਹਨਾਂ ਨੇ ਕਿਹਾ ਕਿ 1 ਅਕਤੂਬਰ ਤੋਂ ਅਸੀਂ ਜਿਹੜਾ ਉਹ ਘਰ ਘਰ ਜਾ ਕੇ ਰਾਸ਼ਨ ਦੇਵਾਂਗੇ, ਫਿਰ ਲੱਗ ਜੂਗਾ ਪਤਾ ਕਿਹੜਾ ਕਿੰਨਾ ਕੁ ਪਾਣੀ 'ਚ ਹੈ, ਕਿਹੜਾ ਚੰਗਾ ਰਜਦਾ ਪੁੱਜਦਾ ਹੈਗਾ, ਘਰੇ ਗੱਡੀਆਂ ਖੜੀਆਂ ਕੰਬਾਈਨਾਂ ਖੜੀਆਂ, ਉਹ ਵੀ ਉਹਨਾਂ ਦੇ ਰਾਸ਼ਨ ਐਕਚੁਅਲੀ ਜਾਂ ਤਾਂ ਕੱਟੇ ਜਾਣਗੇ ਜਾਂ ਉਹਨਾਂ ਤੇ ਕੋਈ ਕਾਰਵਾਈ ਹੋਊਗੀ ਦੇਖੋ ਜਾਂ ਪਹਿਲੇ ਅਗਲਾ ਆਪ ਕਟਵਾ ਲਊਗਾ। ਮੈਂ ਤੁਹਾਨੂੰ ਇੱਕ ਗੱਲ ਦੱਸਦਿਆਂ, ਤੁਸੀਂ ਸ਼ਾਇਦ ਖਬਰ ਨਹੀਂ ਸੁਣੀ, ਇਹਦਾ ਮਤਲਬ ਅੱਜ ਤੁਸੀਂ ਅਪਡੇਟਡ ਨਹੀਂ ਹੋ। ਜਿਹੜੇ ਮੰਤਰੀ ਸਾਹਿਬ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਕੋਲ ਹਲੇ 23-24 ਦਿਨ ਬਚੇ ਹੋਏ, ਹਾਂਜੀ ਹਾਂਜੀ ਉਹ 23-24 ਦਿਨ ਦੇ ਵਿੱਚ ਉਹ ਕਹਿੰਦੇ ਅਸੀਂ ਇਹ ਕੰਮ ਪਹਿਲਾਂ ਹੀ ਸ਼ੁਰੂ ਕਰਨਾ। ਪਹਿਲਾਂ ਕਈ ਵਾਰੀ ਨਹੀਂ ਵੀ ਲੋਕ ਕਟਾਉਂਦੇ ਹਾਂ, ਦੇਖੋ ਕੁਝ ਪਕੜੇ ਜਾਣਗੇ ਠੀਕ ਹੈ, ਕੋਈ ਡਰਦੇ ਮਾਰੇ ਬੰਦ ਕਰ ਦੇਣਗੇ, ਕੁਝ ਹਾਂ ਪਕੜੇ ਜਾਣਗੇ, ਕੁਝ ਦੇ ਕੈਂਸਲ ਹੋ ਜਾਣਗੇ, ਕੁਝ ਕੈਂਸਲ ਕਰਵਾ ਲੈਣਗੇ, ਕਿਉਂਕਿ ਲੋਕਾਂ ਦੇ ਦਿਮਾਗ 'ਚ ਹਜੇ ਵੀ ਇਹੀ ਨਾ ਵੀ ਸਰਕਾਰ ਆ, ਸਰਕਾਰ ਦੇ ਕੰਮਾਂ 'ਚ ਕਿੰਨਾ ਕਦਮ ਹੁੰਦਾ, ਕਹਿੰਦੇ ਕੁਝ ਹੋਰ ਹੁੰਦੇ ਆ, ਕਰਦੇ ਕੁਝ ਹੋਰ ਹੁੰਦੇ ਆ, ਬਿਲਕੁਲ ਵੀ ਐਂ ਚੱਲੀ ਜਾਊਗਾ, ਉਹੋ ਜਿਹੇ ਵੀ ਲੋਕ ਹੁੰਦੇ ਆ ਨਾ। ਹੋਪਫੁਲੀ ਚੀਜ਼ਾਂ ਬਦਲਣਗੀਆਂ, ਅਵੇਅਰਨੈਸ ਆ ਗਈ ਹੈ, ਲੋਕਾਂ ਨੂੰ ਵੀ ਸਮਝ ਆ ਗਈ ਹੈ, ਕਿਉਂਕਿ ਜਿਹੜਾ ਪੈਸਾ ਇਧਰੋਂ ਬਚੂਗਾ ਜੇ ਸਹੀ ਤਰੀਕੇ ਨਾਲ ਰਾਸ਼ਨ ਵਡੀ ਜੂਗਾ, ਜੇ ਇਧਰੋਂ ਪੈਸਾ ਬਚੂਗਾ, ਉਹ ਪੈਸਾ ਆਪਣੇ ਵਾਸਤੇ ਹੀ ਸਰਕਾਰ ਕਿਤੇ ਹੋਰ ਲਗਾ ਦੇ, ਕਿਸੇ ਸਾਰੀ ਦੇ ਕੰਮਾਂ 'ਚ, ਵਿਕਾਸ ਦੇ ਕੰਮਾਂ 'ਚ, ਕਿਸੇ ਹੋਰ ਕੰਮਾਂ ਦੇ ਵਿੱਚ ਲਗਾ ਦੂਗੀ, ਕਿਉਂਕਿ ਪੈਸਾ ਕਿਤੇ ਹੋਰ ਲੱਗੂਗਾ, ਕਿਉਂਕਿ ਪੈਸਾ ਵੇਸਟ ਨਹੀਂ ਹੋਊਗਾ, ਕਿਤੇ ਹੋਰ ਲੱਗੂਗਾ, ਅਗਰ ਆਪਾਂ ਨੂੰ ਲੋੜ ਨਹੀਂ ਹੈ ਤੇ ਆਪਾਂ ਉਹ ਕੰਮ ਨਾ ਕਰੀਏ। ਠੀਕ ਹੈ। ਅੱਛਾ ਭਾਜੀ, ਇੱਕ ਹੋਰ ਮੁੱਦਾ ਜਿਹੜਾ ਮਤਲਬ ਬੜਾ ਮੈਨੂੰ ਅੱਜ ਗੁੱਸਾ ਆਇਆ, ਕਿਉਂਕਿ 2 ਕੁ ਦਿਨ ਪਹਿਲਾਂ ਜਿਹੜਾ ਹੈਗਾ ਇਹ ਮੁੱਦਾ ਹੈਗਾ, ਇੱਕ ਆਪਣਾ ਕੋਈ ਕ੍ਰਿਕਟ ਦਾ ਖਿਡਾਰੀ ਸੀ ਅਰਸ਼ਦੀਪ ਸਿੰਘ, ਦੁਬਈ ਦੇ ਵਿੱਚ ਮੈਚ ਚੱਲ ਰਿਹਾ ਸੀ, ਕੁਛ ਲੋਕਾਂ ਨੇ ਮਤਲਬ ਗਲਤ ਟਿੱਪਣੀਆਂ ਕੀਤੀਆਂ ਉਹਦੇ ਤੇ। ਬਿਲਕੁਲ। ਅੱਛਾ, ਪਹਿਲਾਂ ਮੈਂ ਸੋਚਿਆ ਵੀ ਚਲੋ ਯਾਰ ਇਹ ਨੋਰਮਲ ਜੀ ਗੱਲ ਹੈਗੀ ਹੈ, ਇਹਦੇ ਤੇ ਕੋਈ ਬੜਾ ਗੱਲਬਾਤ ਕਰਨ ਦੀ ਲੋੜ ਨਹੀਂ, ਇਹਨੂੰ ਬੜਾ ਹਾਈਲਾਈਟ ਕਰਨ ਦੀ ਲੋੜ ਨਹੀਂ, ਪਰ ਅੱਜ ਫਿਰ ਕਿਸੇ ਨੇ ਉਹਦੇ ਤੇ ਗਲਤ ਟਿੱਪਣੀ ਕੀਤੀ ਹੈ, ਉਹਨੂੰ ਬੜਾ ਸ਼ਰਮਿੰਦਾ ਕੀਤਾ ਗਿਆ। ਕੀ ਅੱਜ ਤੋਂ ਪਹਿਲਾਂ ਇਸ ਕ੍ਰਿਕਟ ਗੇਮ ਦੇ ਵਿੱਚ ਜਾਂ ਕ੍ਰਿਕਟ ਦੀ ਇਤਿਹਾਸ ਦੇ ਵਿੱਚ ਕੋਈ ਏਦਾਂ ਦੀ ਗਲਤੀ ਨਹੀਂ ਹੋਈ ਜੀ ਵੀ ਉਸ ਬੰਦੇ ਤੇ ਜਿਹੜਾ ਇੱਕ ਬੱਚਾ ਹੈਗਾ ਉਹ ਅੱਜ ਮੰਨ ਲਓ ਉਹ ਤੋਂ ਕੋਈ ਗਲਤੀ ਹੋ ਗਈ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ ਜੀ, ਮੈਂ ਪਹਿਲਾਂ ਤੁਹਾਨੂੰ ਇੱਕ ਗੱਲ ਕਹਾਂ, ਇਹ ਕੋਈ ਗਲਤੀ ਨਹੀਂ ਹੈ, ਗੈਸ ਛੁੜੀ ਨਾ ਗਲਤੀ ਨਹੀਂ ਹੁੰਦੀ। ਹਾਂ, ਇੱਕ ਲੋਕਾਂ ਦੇ ਹਿਸਾਬ ਨਾਲ ਹਾਂ ਵੀ ਜੇ ਅੱਜ ਉਹਨੇ ਇੱਕ ਗਲਤੀ ਕਰਤੀ ਤੇ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਫਿਊਚਰ ਦੇ ਵਿੱਚ ਹੋ ਸਕਦਾ ਉਹ ਬੰਦਾ ਇਤਿਹਾਸ ਰਚੇ। ਬਿਲਕੁਲ। ਕੀ ਉਹਨੂੰ ਇਸ ਤਰ੍ਹਾਂ ਸ਼ਰਮਿੰਦਾ ਕਰਨਾ ਸਹੀ ਗੱਲ ਹੈ? ਕੀ ਇਹ ਅਸਲ 'ਚ ਮੁੱਦਾ ਕੀ ਹੈ? ਦੇਖੋ, ਮੁੱਦਾ ਵੈਸੇ ਤਾਂ ਮੈਂ ਛੇੜਨਾ ਨਹੀਂ ਚਾਹੁੰਦਾ ਸੀਗਾ, ਤੁਸੀਂ ਵੀ ਜਿਵੇਂ ਕਿਹਾ ਕਿ 2-3 ਦਿਨ ਪਹਿਲਾਂ ਦੀ ਗੱਲ ਸੀ, ਇੱਕ ਵਾਰੀ ਤਾਂ ਮੈਨੂੰ ਬਹੁਤ ਗੁੱਸਾ ਆਇਆ ਸੀ, ਮੈਂ ਵੀ ਚਾਹੁੰਦਾ ਸੀਗਾ ਮੈਂ ਵੀਡੀਓ ਦੇ ਉੱਤੇ ਜਾ ਕੇ ਲੋਕਾਂ ਨੂੰ ਦੱਸਾਂ, ਫਿਰ ਮੈਂ ਵੀ ਕਿਹਾ ਕਿ ਇਹਨੂੰ ਹਾਈਲਾਈਟ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਮੁੱਦਾ ਮੁੱਦਾ ਹੋਣਾ ਹੀ ਨਹੀਂ ਚਾਹੀਦਾ। ਹਾਂ, ਕੋਈ 2-4 ਟੇਟਰੂ ਹੋਣ, ਕੋਈ ਟੋਟਰੂ ਇਹੋ ਜਿਹੇ ਕੋਈ 2-4 ਕਮੈਂਟ ਕਰ ਦੇਣ ਤਾਂ ਉਹਨਾਂ ਨੂੰ ਕਦੇ ਦਿਮਾਗ ਤੇ ਲੈਣ, ਇਹ ਮੁੱਦਾ ਨਹੀਂ ਹੁੰਦਾ ਕੋਈ ਮਤਲਬ ਦਿਲ ਤੇ ਲੈ ਜਾਏ, ਲੇਕਿਨ ਜਿਸ ਹਿਸਾਬ ਨਾਲ ਇਹਨੇ ਧੂਲ ਫੜਿਆ ਉਸ ਤੋਂ ਬਾਅਦ ਸਾਰਿਆਂ ਨਾਲ ਵਧੀਆ ਗੱਲ ਕਿ ਪੂਰਾ ਪੰਜਾਬ ਇਕੱਠਾ ਹੋ ਗਿਆ ਉਹਦੇ ਹੱਕ ਦੇ ਵਿੱਚ ਆਇਆ ਕਿ ਫਿਰ ਕਿਉਂ ਗਿਆ ਇੱਕ ਕੈਚ ਛੁੱਟ ਗਈ ਤਾਂ। ਬਿਲਕੁਲ ਬਿਲਕੁਲ, ਪੰਜਾਬ ਹੀ ਨਹੀਂ ਪੂਰੇ ਇੰਡੀਆ ਨੂੰ ਨਾਲ ਹੋਣਾ ਚਾਹੀਦਾ ਸੀ। ਮੈਂ ਉਸੇ ਗੱਲ ਤੇ ਆ ਰਿਹਾ ਕਿ ਇਕੱਲਾ ਪੂਰਾ ਪੰਜਾਬ ਤਾਂ ਇਕੱਠਾ ਹੋਇਆ ਹੀ ਹੋਇਆ, ਉਹਦੇ ਨਾਲ ਪੂਰਾ ਇੰਡੀਆ ਬੈਕ ਤੇ ਆਇਆ। ਅਗਰ ਤੁਸੀਂ ਕਿਸੇ ਵੀ ਇੰਡੀਆ 'ਚ ਗੱਲ ਕਰੋਗੇ, ਮੇਰੇ ਬੜੇ ਦੋਸਤ ਨੇ ਜਿਹਨਾਂ ਨਾਲ ਮੇਰੀ ਗੱਲ ਹੋਈ, ਹਰੇਕ ਕਿਸੇ ਨੇ ਕਿਹਾ ਕਿ ਫਿਰ ਕਿਉਂ ਗਏ, ਕੈਚ ਹੀ ਛੁੱਟੀ ਜੀ ਹੈ, ਔਰ ਕਹਿੰਦੇ ਇਹ ਕੋਈ ਵੀ ਸਾਰਿਆਂ ਨੂੰ ਗੁੱਸਾ ਲੱਗਿਆ ਇਸ ਗੱਲ ਦਾ, ਜਿਹਨਾਂ ਨੂੰ ਖਾਲਿਸਤਾਨ ਦੀ ਬੈਕਗ੍ਰਾਉਂਡ ਬਾਰੇ ਪਤਾ ਹੈ, ਜਿਹਨਾਂ ਨੂੰ ਨਹੀਂ ਵੀ ਪਤਾ, ਗੁੱਸਾ ਸਾਰਿਆਂ ਨੂੰ ਲੱਗਿਆ ਕਿਸੇ ਨੂੰ ਕੁਝ ਗਲਤ ਕਹਿਣ ਦਾ ਕੀ ਮਤਲਬ ਹੈ, ਇੱਕ ਕੈਚ ਹੀ ਛੁੱਟੀ ਜੀ ਹੈ, ਫਿਰ ਕੀ ਹੋ ਗਿਆ? ਇਹਨੂੰ ਕਿਸੇ ਧਰਮ ਨਾਲ ਜੋੜਨਾ ਜਾਂ ਕਿਸੇ ਮਤਲਬ ਪੋਲੀਟੀਕਲ ਪਾਰਟੀ ਨਾਲ ਜੋੜਨਾ, ਇਹ ਤਾਂ ਗਲਤ ਹੀ ਹੈ। ਦੇਖੋ, ਪੋਲੀਟੀਕਲ ਪਾਰਟੀ ਨਾਲ ਨਹੀਂ ਜੁੜ ਰਿਹਾ ਇੱਥੇ, ਕਿਉਂਕਿ ਪੋਲੀਟੀਕਲ ਪਾਰਟੀਆਂ ਸਾਰੀਆਂ ਇਕੱਠੀਆਂ ਨੇ ਇਸ ਮੁੱਦੇ ਤੇ, ਹਰ ਕੋਈ ਆਪਣੇ ਉਸ ਖਿਡਾਰੀ ਦੇ ਨਾਲ ਖੜੀਆਂ ਨੇ, ਠੀਕ ਹੈ। ਮੈਂ ਉਹਦਾ ਨਾਮ ਇਸ ਕਰਕੇ ਨਹੀਂ ਲੈ ਰਿਹਾ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਇਸ ਚੀਜ਼ ਨੂੰ ਹੋਰ ਹਾਈਲਾਈਟ ਕੀਤਾ ਜਾਵੇ, ਠੀਕ ਹੈ। ਉਹ ਸਾਡੇ ਪੰਜਾਬ ਦਾ ਬੱਚਾ ਹੈ,
ਬਿਲਕੁਲ ਹੋਣਹਾਰ ਖਿਡਾਰੀ ਹੈ ਜਿਹੜੇ ਇਸ ਬਹੁਤ ਲੈਵਲ ਬਹੁਤ ਤੱਕ ਬਹੁਤ ਪਹੁੰਚਦੇ ਆ। ਹਾਂ ਬਿਲਕੁਲ ਇੰਡੀਆ ਟੀਮ ਦੇ ਵਿੱਚ ਖੇਡ ਰਿਹਾ, ਕੋਈ ਉਹ ਛੋਟੀ ਮੋਟੀ ਗੱਲ ਨਹੀਂ ਹੁੰਦੀ ਜੀ ਇੰਡੀਆ ਟੀਮ ਦੇ ਵਿੱਚ ਖੇਲਣ ਦੀ। ਹਾਂ ਔਰ ਉਹਨੂੰ ਉਹਦੇ ਟੈਲੈਂਟ ਵਾਸਤੇ ਲਿਆ ਗਿਆ, ਇਹ ਜੀ ਬਿਲਕੁਲ ਟਿੱਪਣੀ ਕਰਨੀ ਕਦੇ ਚੰਗੀ ਗੱਲ ਨਹੀਂ ਹੈ, ਲੇਕਿਨ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਇੱਕ ਇੱਕ ਸੋਚੀ ਸਮਝੀ ਚਾਲ ਹੋ ਸਕਦੀ ਹੈ, ਅੱਛਾ ਕਿਉਂਕਿ ਚੀਜ਼ਾਂ ਸਮਝਣ ਦੀ ਲੋੜ ਹੈ। ਇਹਦੇ ਦੇ ਵਿੱਚ ਚਾਰ ਪੰਜ ਪੁਆਇੰਟ ਇਹੋ ਜਿਹੇ ਨੇ ਕਿ ਜਿਹੜੀਆਂ ਸਮਝਣ ਦੀ ਲੋੜ ਹੈ, ਇਹਨਾਂ ਤੋਂ ਕੁਛ ਵੀ ਹੋ ਸਕਦਾ ਹੈ। ਮੈਂ ਤੁਹਾਨੂੰ ਉਹ ਪੁਆਇੰਟ ਦੱਸ ਦਿੰਦਾ, ਤੁਸੀਂ ਸੋਚੋ ਕਿ ਤੁਹਾਡੇ ਸਾਹਮਣੇ ਲੋਕ ਕੀ ਹੋ ਸਕਦਾ ਹੈ, ਕਿਉਂ ਨਹੀਂ ਹੈ। ਮੈਂ ਸਿਰਫ ਦੱਸ ਸਕਦਾ, ਮੈਂ ਇਹ ਨਹੀਂ ਦੱਸ ਸਕਦਾ ਕਿ ਆਹੀ ਪੁਆਇੰਟ ਹੈ ਹੋਇਆ ਆਹੀ ਹੈ, ਨਹੀਂ। ਮੈਂ ਤੁਹਾਨੂੰ ਦੱਸ ਸਕਦਾ ਕਿ ਕੀ ਕੀ ਹੋ ਸਕਦਾ ਹੈ, ਕੀ ਕੀ ਸੰਭਾਵਨਾਵਾਂ ਨੇ। ਆਈਡੀਆਜ਼। ਹਾਂ, ਸੋ ਪਹਿਲੀ ਥਿਉਰੀ, ਪਹਿਲੀ ਸੰਭਾਵਨਾ ਇਹ ਹੈ ਜੋ ਲੋਕ ਕਹਿ ਰਹੇ ਕਿ ਇਹ ਪਾਕਿਸਤਾਨ ਵਾਲੇ ਕਰਵਾ ਰਹੇ, ਅੱਛਾ ਜਾਣ ਬੁੱਝ ਕੇ ਸਿਰਫ ਕੋਈ ਜਾਣ ਉਹਨੂੰ, ਕਰਕੇ ਸ਼ੁਰੂ ਹਾਂ, ਕਰ ਉਹਨੂੰ ਦਿਆ ਤੰਗ ਲੋਕ। ਕਰਨ ਵਾਸਤੇ ਹਾਂ ਪਾਕਿਸਤਾਨ ਵਾਲਿਆਂ ਨੇ ਸ਼ੁਰੂ ਛੱਡਿਆ, ਇਹ ਪਾਕਿਸਤਾਨ ਵਾਲਾ ਕੀਤਾ ਜਾਂਦਾ ਹੈ। ਮੈਚ ਕਿਹਦੇ ਨਾਲ ਸੀਗਾ? ਪਾਕਿਸਤਾਨ ਪਾਕਿਸਤਾਨ ਨਾਲ ਸੀ ਨਾ? ਜੀ ਹਾਂ ਸੋ ਪਾਕਿਸਤਾਨ ਵਾਲੇ ਕਰਾ ਰਹੇ ਜਾਣ ਬੁੱਝ ਕੇ, ਅੱਛਾ ਠੀਕ ਹੈ, ਪਲੇਅਰ ਦੇ ਉੱਤੇ ਦਬਾਅ ਪਾਉਣ ਵਾਸਤੇ, ਟੀਮ ਦੇ ਉੱਤੇ ਦਬਾਅ ਪਾਉਣ ਵਾਸਤੇ, ਮੈਂਟਲੀ ਪ੍ਰੈਸ਼ਰ ਕਰਨ ਮੈਂਟਲ ਵਾਸਤੇ ਪ੍ਰੈਸ਼ਰ ਨਾ। ਕਰਨ ਵਾਸਤੇ। ਇੱਕ ਤਾਂ ਉਹ ਥਿਉਰੀ ਹੈ ਜਿਹੜੀ ਸੱਚ ਹੋ ਵੀ ਸਕਦੀ ਹੈ, ਪਰ ਔਰ ਉਸ ਤੋਂ ਬਾਅਦ ਦੂਜੀ ਥਿਉਰੀ, ਦੂਜੀ ਥਿਉਰੀ ਦੇਖੋ, ਦੂਜੀ ਥਿਉਰੀ ਇਹ ਹੈ ਕਿ ਜਿਹੜੇ ਬੁੱਕੀ ਨੇ, ਜਿਹੜੇ ਸੱਟੇਬਾਜ਼। ਸੱਟੇਬਾਜ਼ ਬੁੱਕੀ ਜਿਹੜੇ ਅੱਛਾ ਬੁੱਕ ਅੱਛਾ ਚਲਾਉਂਦੇ ਨੇ, ਹਾਂ ਸੱਟੇਬਾਜ਼ੀ ਕਰਦੇ ਨੇ, ਠੀਕ ਹੈ, ਇਹ ਉਹਨਾਂ ਦਾ ਵੀ ਕੀਤਾ ਤਿਆਰ ਹੋ ਸਕਦਾ। ਹਾਂ, ਇੱਕ ਦੂਜੇ ਤੇ ਸ਼ਰਤਾਂ ਲਾ ਦਿੰਦੇ ਹੈਗੇ ਉਹ ਵੀ। ਸ਼ਰਤਾਂ ਲਾ ਦਿੰਦੇ ਨੇ ਕਿ ਹਾਂ ਇਹ ਕਿਸੇ ਇੱਕ ਟੀਮ ਨੂੰ ਡਾਊਨ ਕਰਤਾ ਜਾਂ ਕਿਸੇ ਇੱਕ ਪਲੇਅਰ ਨੂੰ ਡਾਊਨ ਕਰਤਾ, ਉਹ ਪਲੇਅਰ ਤਾਂ ਡਾਊਨ ਹੋਊਗਾ ਹੀ ਹੋਊਗਾ, ਉਹਨੂੰ ਤੇ ਪ੍ਰੈਸ਼ਰ, ਓਵਰ ਪ੍ਰੈਸ਼ਰ ਬਣ ਜਾਊਗਾ, ਕਿਉਂਕਿ ਤਾਂ ਓਵਰ ਪ੍ਰੈਸ਼ਰ ਬਣ ਜਾਊਗਾ, ਸ਼ਾਇਦ ਉਹ ਇੱਕ ਦੋ ਤਿੰਨ ਮੈਚ ਹੋਰ ਚੰਗੀ ਤਰ੍ਹਾਂ ਪਰਫਾਰਮ ਨਹੀਂ ਕਰ ਪਾਊਗਾ, ਕਿਉਂਕਿ ਅੱਜ ਉਹਦੇ ਕੱਲ ਪ੍ਰੈਸ਼ਰ ਹੋਊਗਾ। ਪਲੇਅਰ ਤੇ ਵੀ ਹਾਂ, ਲਾਉਂਦੇ ਆ ਕਿਉਂਕਿ ਅੱਜ ਕੱਲ। ਦਿਮਾਗੀ ਦਿਮਾਗੀ ਪ੍ਰੈਸ਼ਰ ਬਹੁਤ ਵੱਡੀ ਚੀਜ਼ ਹੈ, ਬਿਲਕੁਲ ਠੀਕ ਬਿਲਕੁਲ ਹੈ, ਬਿਲਕੁਲ ਸਹੀ ਗੱਲ। ਮੈਂਟਲ ਹੈਲਥ ਜਿਹੜੀ ਹੈ ਬਹੁਤ ਜ਼ਰੂਰੀ ਹੈ ਇੱਕ ਪਲੇਅਰ ਵਾਸਤੇ, ਠੀਕ ਹੈ, ਕਿਉਂਕਿ ਇੰਨਾ ਹਾਈ ਪ੍ਰੈਸ਼ਰ ਮੈਚ ਦੇ ਵਿੱਚ ਉੱਤੇ ਐਕਸਟਰਾ ਪ੍ਰੈਸ਼ਰ ਕਿਸੇ ਇੱਕ ਪਲੇਅਰ ਦੇ ਉੱਤੇ ਹੋਊਗਾ, ਉਹਦੇ ਵਾਸਤੇ ਹਾਂ ਪ੍ਰੋਬਲਮ ਕਰੂਗਾ, ਇਹ ਉਹ ਬੁੱਕੀ ਵੀ ਹੋ ਫਿਰ ਮਤਲਬ ਸਕਦਾ। ਡਰ ਡਰ ਕੇ ਜੇ ਖੇਡਣ ਲੱਗ ਗਿਆ ਨਾ ਪਲੇਅਰ ਨਾ। ਸੋ ਉਹ ਬੁੱਕੀ ਵੀ ਹੋ ਸਕਦਾ, ਉਹ ਉਹਨਾਂ ਬੁੱਕੀਆਂ ਤੋਂ ਬਾਅਦ ਇਹਦੇ ਵਿੱਚ ਇੱਕ ਥਿਉਰੀ ਹੋਰ ਵੀ ਹੈ ਕਿ ਜੀ ਇਹ ਜਿਹੜਾ ਸਾਰਾ ਕੰਮ ਹੈ ਨਾ, ਇਹ ਕੰਮ ਕੌਣ ਕਰਾ ਰਿਹਾ? ਇਹ ਕੰਮ ਉਹੀ ਕਰਾ ਰਹੇ ਨੇ ਜਿਹੜੇ ਅਸਲ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਸ਼ਰਾਰਤੀ ਅਨਸਰ, ਸ਼ਰਾਰਤੀ ਅਨਸਰ ਕਿਉਂ? ਮੈਂ ਤੁਹਾਨੂੰ ਇੱਕ ਐਗਜ਼ਾਮਪਲ, ਵੈਸੇ ਤਾਂ ਦੋ ਮੂਵੀਜ਼ ਅਗਰ ਦੇਖਿਆ ਜਾਵੇ, ਇੱਕ ਮੂਵੀ ਚੱਕ ਦੇ ਇੰਡੀਆ ਸਾਰਿਆਂ ਨੇ ਦੇਖੀ ਹੋਊਗੀ, ਸ਼ਾਹਰੁਖ ਖਾਨ ਵਾਲੀ, ਸ਼ਾਹਰੁਖ ਖਾਨ ਵਾਲੀ, ਉਹ ਅਸਲ ਦੇ ਵਿੱਚ ਇੱਕ ਰੀਅਲ ਲਾਈਫ ਸਟੋਰੀ ਤੇ ਬਣੀ ਹੋਈ ਹੈ, ਲੇਕਿਨ ਉਹ ਵਰਲਡ ਕੱਪ ਦੇ ਵਿੱਚ ਉਹ ਟੀਮ ਨਹੀਂ ਜਿੱਤੀ ਸੀ, ਉਸ ਦੂਸਰੀ ਗੇਮਾਂ ਦੇ ਵਿੱਚ ਟੀਮ ਜਿੱਤੀ, ਲੇਕਿਨ ਉਹ ਸਟੋਰੀ ਬੇਸਡ ਇੱਕ ਰੀਅਲ ਲਾਈਫ ਦੇ ਉੱਤੇ ਹੈ, ਮਤਲਬ ਉਹ ਕਾਮਨਵੈਲਥ ਗੇਮ ਉਹ ਜੀ ਵੀ ਬਣਾ ਰੱਖੀ ਹੈ। ਹਾਂ, ਉਹ ਸਿਰਫ ਉਹ ਕਿਉਂਕਿ ਸਿਰਫ ਉਹ ਕੀ ਨਾਮ ਕੱਪ ਦਾ ਨਾਮ ਅਲੱਗ ਦੇ ਦਿੱਤਾ ਗਿਆ, ਸਾਰਾ ਕੁਝ ਅਲੱਗ ਲੈ ਦਿੱਤਾ ਗਿਆ, ਪਰ ਸਟੋਰੀ ਅਸਲੀ ਹੈ ਉਹ। ਉਹਦੇ ਨਾਲ ਉੱਥੋਂ ਪਤਾ ਲੱਗਦਾ ਕਿ ਇੱਕ ਪਲੇਅਰ ਦੀ ਲਾਈਫ ਐਂ ਖਰਾਬ ਕੀਤੀ ਜਾ ਸਕਦੀ ਹੈ, ਉਹਨੂੰ ਡੀਮੋਟੀਵੇਟ ਕਰਕੇ, ਡੀਮੋਟੀਵੇਟ ਕਰਕੇ ਉਹਨੂੰ ਟੀਮ ਚੋਂ ਕਢਾ ਦਿੱਤਾ ਅੰਦਰੋਂ ਜਾਵੇ, ਜਾਂ ਤੋੜ ਉਹਨਾਂ ਕੇ ਕਿਤੇ ਉਹਨੂੰ ਤੋੜ ਕੇ ਹਾਂ ਸਾਰਾ ਕੁਝ ਕੀਤਾ ਜਾਵੇ। ਹਾਂ, ਫਿਰ ਤੀਸਰੀ ਥਿਉਰੀ ਆਪਣੀ ਜਿਹੜੀ ਮੈਂ ਤੁਹਾਨੂੰ ਦੱਸਣਾ ਜਾ ਰਿਹਾ ਉਹ ਇਹ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਸ਼ਰਾਰਤੀ ਅਨਸਰ ਕੀ ਹੈ ਕਿ ਅਗਰ ਤੁਸੀਂ ਪੁਰਾਣੀ ਮੂਵੀਜ਼ ਵੀ ਦੇਖੀ ਹੋਣੀ, ਕੋਈ ਮੂਵੀਜ਼, ਕਈ ਮੂਵੀਜ਼ ਦੇ ਵਿੱਚ ਬਹੁਤ ਸੱਚਾਈ ਦਿਖਾਈ ਜਾਂਦੀ ਹੈ, ਉਹ ਵੀ ਕਿਤੇ ਨਾ ਕਿਤੇ ਕੋਈ ਗੱਲਬਾਤ ਹੁੰਦੀ ਹੈ ਫੇਰ ਹੀ ਬਣਾਉਂਦੇ ਹਨ। ਬਿਲਕੁਲ, ਉਹਦੇ ਵਿੱਚ ਅਗਰ ਇੱਕ ਨਿਊਯਾਰਕ ਮੂਵੀ ਆਈ ਸੀ, ਬਾਕੀ ਹੋਰ ਬਹੁਤ ਕਸ਼ਮੀਰ, ਮਿਸ਼ਨ ਕਸ਼ਮੀਰ ਤੇ ਹੋਰ ਬਹੁਤ ਮੂਵੀਜ਼ ਆਈਆਂ ਸੀ, ਅਗਰ ਉਹ ਤੇ ਤੁਸੀਂ ਮੂਵੀ ਦੇਖੋ ਤਾਂ ਇੱਕ ਬੰਦੇ ਦੇ ਵਿੱਚ ਦਿਮਾਗ ਦੇ ਵਿੱਚ ਅਗਰ ਕਿਸੇ ਨੂੰ ਕਹੀ ਜਾਊਂਗੇ ਤੂੰ ਗਲਤ, ਤੂੰ ਗਲਤ, ਤੂੰ ਗਲਤ, ਤੂੰ ਚੋਰ, ਤੂੰ ਚੋਰ, ਜਾਂ ਤੂੰ ਝੂਠਾ, ਤੂੰ ਝੂਠਾ, ਜਾਂ ਤੂੰ ਐਂ, ਤੂੰ ਐਂ, ਤਾਂ ਕੁਛ ਟਾਈਮ ਬਾਅਦ ਉਹਨੂੰ ਉਹ ਸੱਚ ਲੱਗਣ ਲੱਗ ਜਾਂਦਾ। ਉਹ ਜਾਂ ਉਹ ਕਹਿੰਦਾ ਕਿ ਅੱਛਾ ਯਾਰ ਤੂੰ ਝੂਠਾ ਕਹਿੰਦਾ ਨਾ, ਮੈਨੂੰ ਸਾਰੇ ਝੂਠੇ ਕਹਿੰਦੇ, ਠੀਕ ਹੈ ਮੈਂ ਝੂਠਾ ਹੀ ਸਹੀ, ਜਾਂ ਉਹ ਕਹਿੰਦਾ ਤੂੰ ਚੋਰ ਅੱਛਾ ਮੈਨੂੰ ਚੋਰ ਕਹਿੰਦੇ ਨੇ, ਮੈਂ ਚੋਰੀ ਸੀ, ਮੈਂ ਚੋਰੀ ਕਰ ਹੀ ਲੈਣਾ, ਹਾਂ ਉਦੋਂ ਮੇਰਾ ਨਾਮ ਤਾਂ ਲੱਗ ਗਿਆ। ਇਹਦੇ ਬਹੁਤ ਕਹਾਣੀਆਂ ਵੀ ਹੈ। ਹਾਂ, ਸੋ ਉਹੀ ਚੀਜ਼ ਹੈ ਕਿ ਅਗਰ ਅਗਰ ਇਹ ਸ਼ਰਾਰਤੀ ਅਨਸਰ ਸ਼ੁਰੂ ਹੋ ਗਏ ਪਲੇਅਰਸ ਨੂੰ, ਹੋਰ ਲੋਕਾਂ ਨੂੰ ਜਿਹੜੇ ਇੰਡੀਆ ਲੈਵਲ ਤੇ ਖੇਡਦੇ ਨੇ, ਜਾਂ ਇੰਡੀਆ ਲੈਵਲ ਤੇ ਪਰਫਾਰਮ ਕਰਦੇ, ਜਾਂ ਇੰਡੀਆ ਨੂੰ ਰਿਪ੍ਰੈਜ਼ੈਂਟ ਕਰਦੇ ਕਿਸੇ ਵੀ ਚੀਜ਼ ਦੇ ਵਿੱਚ, ਅਗਰ ਉਹਨਾਂ ਨੂੰ ਵਾਰੀ ਵਾਰੀ ਖਾਲਿਸਤਾਨੀ ਖਾਲਿਸਤਾਨੀ ਕਿਹਾ ਜਾਊਗਾ, ਜਾਂ ਉਹਨਾਂ ਤੇ ਇਹ ਜਿਹੀਆਂ ਟਿੱਪਣੀਆਂ ਕੀਤੀਆਂ ਜਾਣਗੀਆਂ, ਤਾਂ ਇਹ ਮਾਹੌਲ ਉਹਦੇ ਟੂਵਰਡਸ ਕੀਤਾ ਜਾ ਸਕਦਾ, ਉਹ ਮਾਹੌਲ ਬਣਾਇਆ ਜਾ ਸਕਦਾ, ਜਿਵੇਂ ਕਸ਼ਮੀਰ ਚ ਬਣਾਇਆ ਗਿਆ। ਕਸ਼ਮੀਰ ਦੇ ਠੀਕ ਵਿੱਚ ਹੈ, ਜਿਹੜੇ ਮਿਲੀਟੈਂਟਸ ਬਣੇ, ਕਈ ਤਾਂ ਇਸੇ ਚੱਕਰ ਚ ਹੀ ਬਣ ਗਏ। ਆਪਾਂ ਵੀ ਮਾਹੌਲ ਗੱਲ 1984 ਤੋਂ ਲੈ ਕੇ ਤੇ 92-93 ਤੱਕ ਇਹ ਮਾਹੌਲ ਪੰਜਾਬ ਦੇ ਵਿੱਚ ਵੀ ਦੇਖਿਆ ਹੀ ਹੈ, ਹਾਂ, ਖਾਸ ਨਹੀਂ ਕਿਸੇ ਹੱਦ ਤੱਕ ਪੰਜਾਬ ਨੇ ਵੀ ਹੰਡਾਇਆ ਇਹ। ਤੋ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ, ਇੱਕ ਥਿਉਰੀ ਹੈ, ਇਹ ਜ਼ਰੂਰੀ ਨਹੀਂ ਹੈ ਕਿ ਇਹੀ ਠੀਕ ਹੋਇਆ। ਬਿਲਕੁਲ, ਅਗਰ ਇਹ ਜਿਹਾ ਕੁਝ ਹੋ ਰਿਹਾ ਤਾਂ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ, ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਤੂਲ ਨਹੀਂ ਦੇਣੀ ਚਾਹੀਦੀ, ਨਾ ਹੀ ਇਹ ਚੀਜ਼ ਤੇ ਕੋਈ ਕਮੈਂਟ ਕਰਨਾ ਚਾਹੀਦਾ, ਆਪਦੇ ਬੱਚਿਆਂ ਨਾਲ, ਆਪਦੇ ਦੇਸ਼ ਨਾਲ ਖੜਾ ਹੋਣਾ ਚਾਹੀਦਾ। ਇਹ ਤੀਸਰੀ ਥਿਉਰੀ ਹੈ, ਠੀਕ ਹੈ ਜੀ।
ਹਿਮਾਚਲ ਦੇ ਵਿੱਚ ਹਿਮਾਚਲ ਦੇ ਵਿੱਚ ਚੁਣਾਵ ਨੇ, ਗੁਜਰਾਤ ਦੇ ਵਿੱਚ ਗੁਜਰਾਤ ਦੇ। ਚੁਣਾਵ ਨੇ, 2024 ਦੇ ਚੁਣਾਵ ਅੱਗੇ ਆਣੇ ਆ, ਉਹ ਜਿਹੜੇ ਚੁਣਾਵ ਆ ਰਹੇ ਆ ਤੇ ਹੋ ਸਕਦਾ ਇਹ ਪੋਲੀਟੀਕਲ ਆਪਦੀ ਮੋਟੀਵੇਟਡ ਵੀ ਪ੍ਰਿਪਰੇਸ਼ਨ ਹੋਵੇ, ਕਰ ਰਹੇ ਹੈ ਮਤਲਬ। ਪੋਲੀਟੀਕਲ ਮੋਟੀਵੇਟਡ ਵੀ ਹੋਵੇ। ਠੀਕ ਹੈ। ਸੋ ਕਈ ਥਿਉਰੀਆਂ ਨੇ ਇੱਥੇ ਨਾ, ਜੋ ਕੋਈ ਵੀ ਇੱਕ ਥਿਉਰੀ ਹੋ ਸਕਦੀ ਹੈ, ਲੇਕਿਨ ਇਹਦੇ ਵਿੱਚ ਤੁਸੀਂ ਪਹਿਲਾਂ ਹੋਰ ਕੁਝ, ਮੈਂ ਇਹਦੇ ਵਿੱਚ ਨਾ ਇੱਕ ਗੱਲ ਇਹੀ ਕਹੂੰਗਾ ਕਿ ਅੱਜ ਦੀ ਡੇਟ ਦੇ ਵਿੱਚ ਅੱਜ ਆਪਾਂ ਸਾਰਿਆਂ ਨੂੰ ਇਕੱਠੇ ਖੜੇ ਹੋ ਕੇ ਰਲ ਕੇ ਮਿਲ ਕੇ ਇੱਕ ਚੀਜ਼ ਨੂੰ ਹਾਈਲਾਈਟ ਨਾ ਕਰੀਏ, ਦੂਸਰਾ ਆਪਾਂ ਆਪਦੇ ਪਲੇਅਰ ਦੀ ਹਿਮਾਇਤ ਕਰੀਏ, ਉਹਦੇ ਨਾਲ ਖੜੀਏ, ਕਿਉਂਕਿ ਉਹਨੇ ਸਿਰਫ ਇੱਕ ਕੈਚ ਛੱਡੀ ਹੈ। ਕੈਚ ਬੜੇ ਲੋਕ ਛੱਡ ਦਿੰਦੇ ਨੇ, ਬੜੇ ਲੋਕਾਂ ਤੋਂ, ਅਗਰ ਹੋਰ ਗੇਮਸ ਦੀ ਗੱਲ ਕਰੀਏ ਤਾਂ ਬੜੀ ਬੜੀ ਵਾਰੀ ਇਹ ਹੋਇਆ ਕਿ ਗੋਲੀ ਨੇ ਪਾਸ ਕਰਨ ਲੱਗਿਆ ਸੈਲਫ ਗੋਲ ਕਰਤਾ। ਨਹੀਂ ਦੇਖੋ, ਗੇਮ ਚੱਲ ਰਹੀ ਹੈ, ਉਹਦੇ ਵਿੱਚ ਇੱਕ ਕੈਚ ਹੋ ਗਈ, ਇੱਕ ਕੈਚ ਛੁੱਟ ਗਈ, ਹਾਂ ਕਿਸੇ ਨੇ ਬਾਲ ਕੀਤੀ ਵਿਕਟ ਆ ਗਈ, ਕਿਸੇ ਨੇ ਬਾਲ ਕੀਤੀ ਵਿਕਟ ਨਹੀਂ ਆਈ, 4 ਵੱਜ ਗਿਆ, 6 ਵੱਜ ਗਿਆ, ਇਹ ਤਾਂ ਗੇਮ ਦੇ ਵਿੱਚ ਚੱਲਦੇ ਗੇਮ ਰਹਿਣਾ ਨਾ। ਗੇਮ ਇਜ਼ ਅ ਪਾਰਟ, ਇਟਸ ਅ ਹਾਂ ਪਾਰਟ ਆਫ ਗੇਮ। ਅਗਰ ਇਹ ਚੀਜ਼ਾਂ ਨਹੀਂ ਹੋਣਗੀਆਂ, ਅਗਰ ਸਾਰੇ ਹੀ ਪਰਫੈਕਟ ਹੋਣਗੇ ਤਾਂ ਕੋਈ ਹਾਂ, ਜਿੱਤੂ ਹਾਰੂ ਕਿਵੇਂ? ਇਹ ਇਹ ਸਾਰੇ ਪਰਫੈਕਟ ਨਹੀਂ ਹੋ ਮਤਲਬ ਸਕਦੇ ਜੀ। ਇਸ ਚੀਜ਼ ਨੂੰ ਇੰਨਾ ਕੋਈ ਹਾਈਲਾਈਟ ਕਰਨ ਦੀ ਲੋੜ ਨਹੀਂ ਸੀ, ਨਹੀਂ ਪਰ ਤੁਸੀਂ ਨਹੀਂ ਦੇਖੋ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਉਸ ਬੰਦੇ ਨੂੰ ਪਰੇਸ਼ਾਨ ਕੀਤਾ ਜਾ, ਜਦੋਂ ਉਹ ਇੰਡੀਆ ਆਊਗਾ। ਦੇਖੋ ਦੇਖੋ ਇੰਡੀਆ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜੋ ਮੈਨੂੰ ਲੱਗ ਰਿਹਾ ਜਦੋਂ ਇੰਡੀਆ ਆਊਗਾ ਨਾ, ਲੋਕ ਉਹਦੇ ਨਾਲ ਖੜੇ ਹੋਣਗੇ, ਕਿਉਂਕਿ ਉਹ ਦੁਬਈ ਦੇ ਵਿੱਚ ਸੀਗਾ। ਦੁਬਈ ਦੇ ਵਿੱਚ ਕਿਸੇ ਨੇ ਬਹੁਤ ਦੂਰੋਂ, ਅਗਰ ਤੁਸੀਂ ਉਹ ਵੀਡੀਓ ਦੇਖੋਗੇ, ਬਹੁਤ ਦੂਰੋਂ ਉਹਨੂੰ ਉਹਦੇ ਤੇ ਟਿੱਪਣੀ ਕੀਤੀ ਗਈ, ਉਹਨੂੰ ਹਾਈਲਾਈਟ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਦੇਖੋ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਉਹ ਵੀਡੀਓ ਦੇਖੀ, ਔਰ ਬਾਅਦ ਚੋਂ ਪਤਾ ਵੀ ਲੱਗਿਆ, ਪੂਰੀ ਗੱਲ ਦਾ ਪਤਾ ਲੱਗਿਆ ਕਿ ਨਾਲ ਖੜੇ ਪੱਤਰਕਾਰ ਨੇ ਉਸੇ ਬੰਦੇ ਨੂੰ ਫੜ ਲਿਆ ਕਿ ਤੂੰ ਕੌਣ ਉਹਨੇ ਟਿੱਪਣੀ ਕਰਨ ਵਾਲਾ, ਤੂੰ ਇਹ ਗਲਤ ਟਿੱਪਣੀ ਕਰ ਰਿਹਾ। ਬਿਲਕੁਲ, ਤੂੰ ਕੌਣ ਉਹਨੇ ਸਾਡੇ ਪਲੇਅਰ ਨੂੰ ਬੋਲਣ ਕਿਸੇ ਵਾਲਾ? ਇੱਕ ਬੰਦੇ ਦੀ ਗਲਤੀ ਨੂੰ, ਹਾਂ, ਜਿਹੜੇ ਬੰਦੇ ਨੇ ਬੋਲਿਆ ਉੱਥੇ ਹੀ ਉਹਨੂੰ ਰੋਕਣ ਵਾਲਾ ਨਾਲ ਖੜਾ ਸੀ ਕਿ ਤੂੰ ਕੌਣ ਉਹਨੇ ਇੱਕ ਪੱਤਰਕਾਰ, ਜਿਹੜੇ ਬੰਦੇ ਨੇ ਉਸਨੂੰ ਕਿਹਾ ਕਿ ਹੈਟਸ ਆਫ ਟੂ ਦੈਟ ਗਾਏ, ਮੈਂ ਉਹਦੀ ਉਹਨੂੰ ਸਲੂਟ ਕਰਦਾ ਕਿ ਅਗਰ ਤੁਹਾਡੇ ਵਰਗੇ ਸਾਰੇ ਹੋ ਜਾਣਗੇ ਤਾਂ ਇਹ ਜੀਆਂ ਪ੍ਰੋਬਲਮਸ ਆਣਗੀਆਂ ਹੀ। ਅੱਛਾ, ਜਿਵੇਂ ਤੁਸੀਂ ਹੁਣ ਇਲੈਕਸ਼ਨਸ ਦੀ ਗੱਲ ਕੀਤੀ ਹੈਗੀ ਆ, ਤੇ ਹਰਿਆਣਾ ਦੇ ਵਿੱਚ ਇਲੈਕਸ਼ਨਸ ਹੁਣ ਆ ਰਹੇ ਆ ਲੇਟੈਸਟ, ਹੈ ਤੇ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਉੱਥੇ ਗਏ ਵੇ ਆ, ਅੱਜ ਬਿਲਕੁਲ ਅਰਵਿੰਦ ਕੇਜਰੀਵਾਲ ਜੀ ਵੀ ਉੱਥੇ ਆਏ ਸੀਗੇ, ਇਹਨਾਂ ਨੇ ਬਹੁਤ ਵਧੀਆ ਉੱਥੇ ਕੀਤਾ, ਉਹਨਾਂ ਨੇ ਗੱਲਬਾਤ ਕੀਤੀ ਕਿ ਜਿਹੜਾ SYL ਮੁੱਦਾ ਸੀਗਾ ਵੀ ਉੱਥੇ ਦੇ ਜਿਹੜੇ ਸੀਐਮ ਹੈਗੇ ਆ ਮੌਜੂਦਾ ਖੱਟਰ ਸਾਹਿਬ, ਵੀ ਮੈਂ ਉਹਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਆ ਉਹਦੇ ਤੇ, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ? ਦੇਖੋ ਮੈਂ ਨਾ ਇੱਕ ਗੱਲ ਤੁਹਾਨੂੰ ਦੱਸਦਾ, SY ਵਾਲਾ ਜਿਹੜਾ ਮੁੱਦਾ ਹੈ ਨਾ, ਦੇਖੋ ਸੁਪਰੀਮ ਕੋਰਟ ਦੇ ਵਿੱਚ ਫਿਰ ਦੁਬਾਰਾ ਮਾਮਲਾ ਚਲਾ ਗਿਆ, ਸਬ ਜੁਡੀਸ਼ੀਅਲ ਮਾਮਲਾ ਹੈ, ਇਹਦੇ ਬਾਲੀ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ। ਲੇਕਿਨ ਮੈਂ ਇੱਕੋ ਗੱਲ ਕਹੂੰਗਾ, ਜਦੋਂ SY ਨੂੰ ਅਪਰੂਵ ਕੀਤਾ ਗਿਆ, ਠੀਕ ਹੈ, ਉਸ ਟਾਈਮ ਤੇ ਅੱਜ ਦੇ ਟਾਈਮ 'ਚ ਬਹੁਤ ਫਰਕ ਹੈ। ਉਸ ਟਾਈਮ ਪੰਜਾਬ ਨੂੰ ਇੰਨੇ ਪਾਣੀ ਦੀ ਲੋੜ ਨਹੀਂ ਸੀ ਜਿੰਨੀ ਅੱਜ ਲੋੜ ਹੈ, ਕਿਉਂਕਿ ਸਾਡਾ ਪਾਣੀ ਆਪ ਥੱਲੇ ਚਲਾ ਗਿਆ, ਠੀਕ ਹੈ। ਵਾਟਰ ਟੇਬਲ ਬਹੁਤ ਥੱਲੇ ਚਲਾ ਗਿਆ, ਸਾਨੂੰ ਆਪ ਨੂੰ ਲੋੜ ਹੈ ਪਾਣੀ। ਬਿਲਕੁਲ, ਉਸ ਟਾਈਮ ਖੇਤੀ ਵੀ ਅਲੱਗ ਤਰੀਕੇ ਨਾਲ ਹੁੰਦੀ ਸੀ, ਉਦੋਂ ਆਪਣੀਆਂ ਬਹੁਤ ਤਰ੍ਹਾਂ ਦੀਆਂ ਖੇਤੀਆਂ ਹੁੰਦੀਆਂ ਸੀ, ਹੁਣ ਝੋਨਾ ਜ਼ਿਆਦਾ ਹੁੰਦਾ ਹੈ ਔਰ ਝੋਨੇ ਨੂੰ ਪਾਣੀ ਜ਼ਿਆਦਾ ਚਾਹੀਦਾ ਸੀ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਜੇ ਕੋਈ ਗੱਲ ਹੋਵੇ ਤਾਂ ਨਵੇਂ ਕੰਡੀਸ਼ਨਸ ਦੇ ਵਿੱਚ ਗੱਲ ਹੋਊਗੀ, ਔਰ ਮੈਂ ਇਸ ਗੱਲ ਤੇ ਸਹਿਮਤ ਆ ਕਿ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਚਾਹੇ ਉਹਨਾਂ ਨੇ ਉੱਥੇ ਇਲੈਕਸ਼ਨ ਲੜਨੇ, ਹਾਂ ਠੀਕ ਹੈ, ਚਾਹੇ ਆਮ ਆਦਮੀ ਪਾਰਟੀ ਉੱਥੇ ਇਲੈਕਸ਼ਨ ਲੜ ਰਹੀ ਹੈ, ਕੁਝ ਵੀ ਹੋਊਗਾ, ਭਗਵੰਤ ਮਾਨ ਆਪਦਾ ਪਾਣੀ ਜਾਂ ਕੋਈ ਇਹੋ ਜਿਹਾ ਸਮਝੌਤਾ ਕਰਕੇ ਨਹੀਂ ਆਏਗਾ। ਉਹਨੇ ਗੱਲਬਾਤ ਕਰਨ ਨੂੰ ਕਿਹਾ, ਨਹੀਂ ਮੈਂ ਉਹੀ ਕਹ ਰਿਹਾ, ਗੱਲਬਾਤ ਵੀ ਆਪਦੇ ਸਾਹਮਣੇ ਨਹੀਂ ਕਰੂੰਗਾ, ਕਿਉਂਕਿ ਭਗਵੰਤ ਮਾਨ ਹਾਂ ਦੇਖੋ ਪੰਜਾਬੀ ਪਿਆਰ ਨਾਲ ਤਾਂ ਸਾਰਾ ਕੁਝ ਦੇ ਦੂਗਾ, ਕੋਈ ਵੀ ਪੰਜਾਬੀ ਹੋਵੇ ਕਿਹੋ ਜਿਹਾ ਪੰਜਾਬੀ ਪਿਆਰ ਨਾਲ ਤਾਂ ਦੇ ਦੂਗਾ, ਪਰ ਜਿੱਥੇ ਅੜਨ ਦੀ ਗੱਲ ਆਊਗੀ ਨਾ ਉਹ ਅੜ ਜਾਂਦਾ ਫਿਰ, ਕਿਉਂਕਿ ਖੁਦ ਕਿਸਾਨ ਫੈਮਿਲੀ ਚੋਂ ਉਹਨੂੰ ਪਤਾ ਹੈ ਪਾਣੀ ਪਹਿਲਾਂ ਉੱਚਾ ਸੀਗਾ ਹੁਣ ਨੀਵਾਂ ਹੋ ਗਿਆ, ਉਹਨੂੰ ਵੀ ਬੜਾ ਬੜਾ ਤੇ ਖੇਤ ਕਿੰਨਾ ਕੁ ਪਾਣੀ ਪੰਜਾਬ ਨੂੰ ਚਾਹੀਦਾ, ਕਿੰਨਾ ਕੁ ਦੇ ਸਕਦੇ, ਕਿੰਨਾ ਕੁ ਨਹੀਂ ਦੇ ਸਕਦੇ, ਮਤਲਬ ਉਹਨੇ ਇੱਕ ਐ ਸਮਝ ਲਓ ਪੋਲੀਟੀਕਲ ਸਟੰਟ ਹੈ ਜਾਂ ਹਾਂ ਜਿਵੇਂ ਵੀ, ਪੋਲੀਟੀਕਲ ਸਟੰਟ ਵੀ ਹੈ। ਮੈਂ ਗੱਲਬਾਤ ਕਰਨ ਨੂੰ ਤਿਆਰ ਹਾਂ, ਕੋਈ ਫੈਸਲਾ ਨਹੀਂ ਲੈਂਦਾ। ਦੇਖੋ ਫੈਸਲਾ ਤਾਂ ਕੋਈ ਲੈ, ਦੇਖੋ ਮੈਂ ਇੱਕ ਹੋਰ ਗੱਲ ਦੱਸਾਂ, ਭਗਵੰਤ ਮਾਨ ਚਾਹ ਕੇ ਵੀ ਕੋਈ ਜਿੰਨਾ ਮਰਜ਼ੀ ਪ੍ਰੈਸ਼ਰ ਪਾ ਲੈ, ਜੋ ਮਰਜ਼ੀ ਪਾ ਦਿੰਦੀ, ਕਹਿੰਦੇ ਨਾ ਕਿ ਪੁਰਪੜੀ ਤੇ ਬੰਦੂਕ ਵੀ ਰੱਖ ਲੈਣਗੇ, ਤਾਂ ਵੀ ਭਗਵੰਤ ਮਾਨ ਪੰਜਾਬ ਦਾ ਪਾਣੀ ਉਧਰ ਨਹੀਂ ਦੇ ਸਕਦਾ, ਉਹ ਸਾਡਾ ਸੀਐਮ ਹੈ, ਉਹਨੂੰ ਪਤਾ ਹੈ ਜੇ ਉਹ ਪਾਣੀ ਉਧਰ ਦੇ ਕੇ ਅਗਰ ਪੰਜਾਬ 'ਚ, ਫਿਰ ਉਹ ਵੜ ਨਹੀਂ ਸਕਦਾ, ਇਹ ਚੀਜ਼ ਉਹਨਾਂ ਨੂੰ ਪਤਾ ਹੈ, ਠੀਕ ਹੈ, ਐਜ਼ ਅ ਸੀਐਮ ਉਹਨਾਂ ਨੂੰ ਪਤਾ ਹੈ ਕੋਈ ਵੀ ਪੰਜਾਬੀ ਆਪਦਾ ਪਾਣੀ ਉਧਰ ਦੇ ਕੇ ਆਇਆ ਤਾਂ ਉਹ ਪੰਜਾਬ 'ਚ ਨਹੀਂ ਵੜ ਸਕਦਾ, ਪੰਜਾਬ ਦੇ ਲੋਕ ਉਹਨੂੰ ਐਕਸੈਪਟ ਨਹੀਂ ਕਰਨਗੇ, ਪਹਿਲੀ ਚੀਜ਼। ਦੂਸਰੀ ਚੀਜ਼, ਹੁਣ ਕੰਡੀਸ਼ਨਾਂ ਬਦਲੀਆਂ ਹੋਈਆਂ ਨੇ, ਉਹਨਾਂ ਨੇ ਕਿਹਾ ਸੀ ਗੱਲਬਾਤ ਕਰਨ ਨੂੰ ਰਾਜੀ ਆ, ਤੂੰ ਦੇਖੋ ਗੱਲਬਾਤ ਤਾਂ ਹੋਣੀ ਚਾਹੀਦੀ, ਕੋਈ ਗੱਲਬਾਤ ਵੀ ਹੋਣੀ ਮੁੱਦਾ ਚਾਹੀਦੀ ਹੈ। ਹਾਂ, ਕੋਈ ਵੀ ਮੁੱਦਾ ਹੈ, ਕਿਸੇ ਵੀ ਚੀਜ਼ ਦੀ ਲੜਾਈ ਹੈ, ਕਿਸੇ ਵੀ ਚੀਜ਼ ਦਾ ਮੁੱਦਾ ਹੈ, ਕੋਈ ਵੀ ਬਹਿਸ ਹੈ, ਗੱਲਬਾਤ ਹੋਣੀ ਚਾਹੀਦੀ, ਗੱਲਬਾਤ ਕਰਕੇ ਹੀ ਪ੍ਰੋਬਲਮ ਹੱਲ ਨਿਬੜਦਾ, ਨਹੀਂ ਤਾਂ ਹੱਲ ਕੁਛ ਨਿਬੜੇਗਾ ਨਹੀਂ, ਇਹ ਹਮੇਸ਼ਾ ਵਾਸਤੇ ਚੱਲਦਾ ਰਹੇਗਾ। ਬਿਲਕੁਲ, ਠੀਕ ਹੈ, ਗੱਲਬਾਤ ਕਰਕੇ ਹੀ ਹੱਲ ਨਿਬੜੇਗਾ, ਗੱਲਬਾਤ ਤਾਂ ਹੋਣੀ ਚਾਹੀਦੀ ਹੈ। ਚੰਗੀ ਗੱਲ ਹੈ, ਰੋਣ ਨੇ ਕਿਹਾ ਕਿ ਮੈਂ ਗੱਲਬਾਤ ਕਰਨ ਨੂੰ ਰਾਜੀ ਹਾਂ, ਦੇਖੋ ਉਧਰੋਂ ਖੱਟਰ ਸਾਹਿਬ ਦਾ ਕੀ ਜਵਾਬ ਆਉਂਦਾ, ਜੇ ਉਹ ਵੀ ਗੱਲਬਾਤ ਕਰਦੇ ਤਾਂ ਬਹੁਤ ਵਧੀਆ ਗੱਲ ਹੈ, ਗੱਲਬਾਤ ਹੋਣੀ
ਨੂੰ ਛੱਡ ਕੇ ਅਗਰ ਇੱਕ ਚੀਜ਼ ਕੀਤੀ ਜਾਵੇ ਜਿਹੜਾ ਆਪਣਾ ਐਕਸਟਰਾ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਹੈ, ਅਸੀਂ ਐਕਸਟਰਾ ਪਾਣੀ ਦੇ ਰਹੇ ਹਾਂ ਪਾਕਿਸਤਾਨ ਨੂੰ, ਅੱਛਾ ਉਹੀ ਠੀਕ ਹੈ। ਉਹੀ ਪਾਣੀ ਜੇ ਆਪਦੇ ਆਪਣੇ ਇੱਥੇ ਰਿਜ਼ਰਵੋਅਰ ਬਣਾਇਆ ਜਾਵੇ ਜਿੱਥੇ ਪਾਣੀ ਇਕੱਠਾ ਕਰ ਲਿਆ ਜਾਵੇ ਤੇ ਜਦੋਂ ਲੋੜ ਹੋਵੇ ਉਹਨੂੰ ਵੱਟ ਲਿਆ ਜਾਵੇ, ਡੈਮ ਬਣਾ ਕੇ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਸਾਰਿਆਂ ਦੀ ਪਾਣੀ ਦੀ ਪੂਰਤੀ ਹੋ ਸਕਦੀ ਹੈ ਜਿੰਨਾ ਪਾਣੀ ਉਧਰ ਜਾ ਰਿਹਾ ਹੈ। ਮੈਨੂੰ ਇੱਕ ਗੱਲ ਅੱਜ ਤੱਕ ਨਹੀਂ ਸਮਝ ਆਈ ਕਿ ਜਿਹੜਾ ਇਹ ਰੌਲਾ ਹੈ ਜਿਹੜਾ ਉਹ ਪਾਣੀ ਉਧਰ ਜਾ ਰਿਹਾ ਹੈ, ਠੀਕ ਹੈ, ਉਸ ਪਾਣੀ ਵਾਸਤੇ ਰਿਜ਼ਰਵਾਇਰ ਬਣਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾ ਰਹੀ? ਕੋਈ ਸਰਕਾਰ ਇਸ ਚੀਜ਼ ਉੱਤੇ ਕਿਉਂ ਨਹੀਂ ਮੁੱਦਾ, ਇਹ ਮੁੱਦਾ ਹੋਣਾ ਚਾਹੀਦਾ, ਪਾਕਿਸਤਾਨ ਨੂੰ ਕਿਉਂ ਪਾਣੀ ਦੇ ਰਹੇ ਆਪਾਂ? ਕੀ ਇਹਨਾਂ ਦੇ ਦਿਮਾਗ 'ਚ ਨਹੀਂ ਆਉਂਦੀ ਹੋਣੀ ਗੱਲ ਇਹ ਜਿਹੜਾ ਵੀ ਟੌਪ ਤੇ ਬੈਠਾ ਆਪਾਂ ਹੈ ਇਸ ਇਸ ਚੀਜ਼ ਮੁੱਦੇ ਤੇ? ਉੱਤੇ ਨਾ ਮੈਂ ਨਾ ਤੁਹਾਨੂੰ, ਮੈਂ ਸਾਰੀਆਂ ਡਿਟੇਲਸ ਇਕੱਠੀਆਂ ਕਰਕੇ ਇਸ ਮੁੱਦੇ ਤੇ ਆਪਾਂ ਗੱਲ ਕਰਾਂਗੇ, ਇਹਦੇ ਉੱਤੇ ਅਲੱਗ ਇੱਕ ਵੀਡੀਓ ਬਣਾਵਾਂਗੇ ਕਿਉਂਕਿ ਇਹ ਬਹੁਤ ਵੱਡਾ ਮੁੱਦਾ ਹੈ। ਬਿਲਕੁਲ, ਆਪਾਂ ਅਲੱਗ ਗੱਲ ਕਰਾਂਗੇ, ਪੂਰੀ ਡਿਟੇਲਸ ਨਾਲ ਗੱਲ ਕਰਾਂਗੇ ਕਿ ਅਸਲ 'ਚ ਇਹ ਹੈ ਕੀ ਹੈ ਤੇ ਇਹਦਾ ਹੱਲ ਕੀ ਨਿਕਲ ਸਕਦਾ, ਕਿਉਂਕਿ ਇਹਦਾ ਬਹੁਤ ਵਧੀਆ ਹੱਲ ਨਿਕਲ ਸਕਦਾ ਹੈ। ਕੱਲੇ ਪੰਜਾਬ ਦਾ ਹੀ ਹੱਲ ਨਹੀਂ, ਪੰਜਾਬ ਨੂੰ ਵੀ ਪਾਣੀ ਭਰਪੂਰ ਮਿਲੂਗਾ, ਹਰਿਆਣੇ ਨੂੰ ਵੀ ਭਰਪੂਰ ਮਿਲੂਗਾ, ਬਾਕੀ ਸਟੇਟਸ ਨੂੰ ਵੀ ਬਹੁਤ ਵਧੀਆ ਪਾਣੀ ਮਿਲ ਸਕਦਾ ਜਿਹਨੂੰ ਜਿਹਨੂੰ ਚਾਹੀਦਾ, ਅਗਰ ਸਾਰੀਆਂ ਨਦੀਆਂ ਇਕੱਠੀਆਂ ਕਰ ਦਿੱਤੀਆਂ ਜਾਣ, ਲਿੰਕ ਬਣਾ ਦਿੱਤੀਆਂ ਜਾਣ। ਦੂਸਰਾ, ਜਿਹੜਾ ਜਿਹੜਾ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਹੈ, ਜਿਹੜਾ ਪਾਣੀ ਇੰਡੀਆ ਦੇ ਹਿੱਸੇ ਦਾ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਹੈ, ਜੇ ਉਹ ਪਾਣੀ ਇੰਡੀਆ ਵੱਲ ਡਾਇਵਰਟ ਕਰ ਦਿੱਤਾ ਜਾਵੇ ਤਾਂ ਆਪਾਂ ਨੂੰ ਇਹ ਲੜਾਈ ਲੜਨ ਦੀ ਲੋੜ ਹੀ ਨਾ ਪਵੇ। ਚਲੋ ਠੀਕ ਹੈ ਭਾਜੀ, ਅੱਜ ਟਾਈਮ ਬਹੁਤ ਹੋ ਗਿਆ ਹੈ ਨਾ, ਤੁਸੀਂ ਵੀ ਲੇਟ ਹੋ ਰਹੇ ਨੇ ਤੇ ਮੈਨੂੰ ਵੀ ਘਰੋਂ ਫੋਨ ਆਈ ਜਾਂਦੇ ਆ, ਤੇ ਫਿਰ ਕੱਲ ਫਿਰ ਮਿਲਦੇ ਆ ਕੁਝ ਨਵੇਂ ਸਵਾਲਾਂ ਦੇ ਨਾਲ, ਭਾਜੀ ਨੂੰ ਫਿਰ ਕਸ਼ਟ ਦੇਵਾਂਗੇ। ਤਾਂ ਠੀਕ ਹੈ ਜੀ, ਸਾਡੇ ਨਾਲ ਇਸ ਪ੍ਰੋਗਰਾਮ ਵਿੱਚ ਲਗਾਤਾਰ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦੇ ਕਰੋ। ਕੱਲ ਫਿਰ ਮਿਲਦੇ ਆ ਕੁਝ ਨਵੇਂ ਸਵਾਲਾਂ ਦੇ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।